ਨੇ ਐਲਾਨ ਸਮਾਤ ਫਰਮਾ ਲੋ 8 ਜਨਵਰੀ ਮੌਜ਼ਾ ਬੁੱਧੋ ਗਲਸ ਮਲਸੇ ਜ਼ਾ ਮਨਕਦ ਵਦੀ ਜੀ ਦੇ ਪੜਨ ਵਾਲੇ ਨੇ ਅਲਾਮਾ ਅਲੀ ਨਾਸਰ ਅਲ ਹੁਸੈਨੀ ਅਫਤਲ ਹੜਾ ਅਲਾਮਾ ਮੁਹੰਮਦ ਅਬਾਸ ਰਿਜ਼ਵੀ ਸਾਹਿਬ ਜ਼ਾਕਰ ਅਲ ਬੈਸ ਸੈਦ ਇਕਬਾਲ ਸ਼ਾਹ ਬਜਾੜ ਵਾਲਾ ਜ਼ਾਕਰ ਆਲਮ ਅਬਾਸ ਪੱਟੀ ਜ਼ਾਕਰ ਹਬੀਬ ਰਜ਼ਾ ਵਨੀ ਗਿਤਾਰੜ ਅਲਾਮਾ ਅਲੀ ਰਜ਼ਾ ਜ਼ਾਦੀ ਆਫ ਲਾਹੌਰ ਦੂਸਰਾ ਐਲਾਨ ਹੈ ਕਿ ਕਾਮਰਾਨ ਬੀਏ ਸਾਹਿਬ ਮੌਜੂਦ ਨੇ ਮਜਲਿਸ ਇਨਸ਼ਾਅੱਲਾ 10 ਵਜੇ ਇਖਤਤਾਮ ਹੋਵੇਗਾ 15 ਰਜਬ ਛੋਕਰ ਕਲਾਂ ਮੈਸੇ ਜ਼ਾ ਸਲਾਨਾ ਮੁਨਕਦ ਹੁੰਦੀ ਜਿਹਦੇ 'ਚ ਪੜ੍ਹਨ ਵਾਲੇ ਨੇ ਅਲਾਮਾ ਅਲੀ ਨਸਰ ਅਲ ਹੁਸੈਨੀ ਅਫਤਲ ਹੜਾ ਜ਼ਾਕਰ ਹਬੀਬ ਰਜ਼ਾ ਹੈਦਰੀ ਆਫ ਵਨ ਗਿਤਾਰੜ ਜ਼ਾਕਰ ਏਜਾਜ਼ ਹੁਸੈਨ ਜੰਡਵੀ ਬਹਾਵਲਪੁਰ ਅਲਾਮਾ ਜ਼ਮੀਰ ਉਲ ਹਸਨ ਆਫ ਹੀਰਾਪੁਰ ਜ਼ਾਕਰ ਗੁਲਾਮ ਬਾ ਸਦਫੀ ਆਫ ਸਿਆਲਕੋਟ ਜ਼ਾਕਰ ਸ਼ਾਨਸ਼ਾਹ ਨਕਵੀ ਦੇਵਨਾ ਮੰਡੀ ਜ਼ਾਕਰ ਤੋਕੀਰ ਅਬਾਸ ਬਾਗੇ ਸਈਦਾਂ ਜ਼ਾਕਰ ਅਲੀ ਰਜ਼ਾ ਪੁਰਤਗਾਲ ਅਲਾਮਾ ਸ਼ਾਹਿਦ ਅਬਾਸ ਇਹ ਖਤਾ ਫਰਮਾਣਗੇ ਮੌਜ਼ਾ ਬੰਨੀ ਬਾਸ਼ਨਾ 17 ਰਜਬ ਮੈਸੇ ਜ਼ਾ ਮੁਨਕਦ ਵਦੀ ਜਿਹਦੇ ਪੜ੍ਹਨ ਵਾਲੇ ਨੇ ਜ਼ਾਕਰ ਅਲੀ ਰਜ਼ਾ ਖੋਖਰ 10 ਵਜੇ ਖਤਾ ਫਰਮਾਣਗੇ ਜ਼ਾਕਰ ਇਕਬਾਲ ਸ਼ਾਹ ਬਜਾੜ ਵਾਲਾ 11 ਤੋਂ 12 ਔਰ ਅਲਾਮਾ ਅਲੀ ਨਾਸਰ ਅਲ ਹੁਸੈਨੀ 12 ਤੋਂ 1 ਵਜੇ ਜ਼ਾਕਰ ਨਜਮੁਲ ਹਸਨ ਸ਼ਰਾਜ਼ੀ 1 ਤੋਂ 2 ਵਜੇ ਖਤਾ ਫਰਮਾਣਗੇ 4 ਸ਼ਬਾਨ ਦੀ ਰਾਤ ਬਮਕਾਮ ਜੋਗੀ ਮੱਲਾ ਜਸ਼ਨ ਦਾ ਇਤਮਾਮ ਹੋਵੇਗਾ ਜਿਸ ਦੇ ਵਿੱਚ ਪੜ੍ਹਨ ਵਾਲੇ ਨੇ ਜ਼ਾਕਰ ਗੁਲਾਮ ਅਬਾਸ ਸਦਫੀ ਜ਼ਾਕਰ ਇਮਰਾਨ ਹੈਦਰ ਬੁਖਾਰੀ ਆਲੂਮਰ ਅਲਾਮਾ ਗੁਲਾਮ ਮੁਸਤਫਾ ਕੁੰਮੀ ਜਸ਼ਨ ਦੀ ਜ਼ਿਨਤ ਹੋਣਗੇ ਐਲਾਨ ਜ਼ਰੂਰੀ ਐਲਾਨ ਹੈ ਗੌਰ ਨਾਲ ਸੁਣਨਾ ਮੋਰਹਾ 13 ਜਨਵਰੀ ਬਰੋਜ਼ ਜਮਾਤ ਉਲ ਮੁਬਾਰਕ 20 ਜਮਾਤ ਉਲ ਸਾਨੀ ਬਮਕਾਮ ਸਾਰੋ ਕੀ ਗੁਜਰਾਤ ਇੱਕ ਕਾਨਫਰੰਸ ਦਾ ਇਹਤਮਾਮ ਹੋ ਰਿਹਾ ਹੈ ਇਸ ਜ਼ੇਰ ਇੰਤਜ਼ਾਮ ਤਹਫਜ਼ ਆਜ਼ਾਦਾਰੀ ਮਜ਼ਰੂਮ ਕਰਬਲਾ ਫਾਊਂਡੇਸ਼ਨ ਜ਼ਿਲ੍ਹਾ ਗੁਜਰਾਤ ਦੀ ਤਰਫੋਂ ਹੈ ਜਿਹਦੇ ਵਿੱਚ ਆਜ਼ਾਦਾਰੀ ਦਰਪੇਸ਼ ਮਸਾਇਲ ਦਿਲਾਏ ਅਮਲ ਤਿਆਰ ਕੀਤਾ ਜਾਏਗਾ ਤਮਾਮ ਉਮਨੀਨ ਅੱਗੇ ਭਰਪੂਰ ਸ਼ਿਰਕਤ ਦੀ ਅਪੀਲ ਹੈ ਮੈਂ ਗੁਜ਼ਾਰਿਸ਼ ਕਰਾਂਗਾ ਸੈਯਦ ਬਦਰ ਅਬਾਸ ਕਿਉਂ ਆ ਕੇ ਮਨਕਬਤ ਪੇਸ਼ ਕਰਨ ਸੈਯਦ ਬਦਰ ਅਬਾਸ ਆਫ ਕਾਜ਼ੀ ਕਰਮਸ਼ਾਹ ਬਤੂਲ ਰੋਤੀ ਰਹੀ ਫਿਜ਼ਾ ਕੋ ਯੇ ਬਤਾਤੇ ਹੂਏ ਬਤੂਲ ਰੋਤੀ ਰਹੀ ਫਿਜ਼ਾ ਕੋ ਯੇ ਬਤਾਤੇ ਹੂਏ ਹਸਨ ਨੇ ਦੇਖਾ ਹੈ ਮੁਝਕੋ ਤਮਾਚੇ ਗਾਤੇ ਹੂਏ ਦੁਆਏ ਜ਼ਹੂਰ ਇਮਾਮ ਜ਼ਮਾਨ ਅੱਲਾਹੁਮਾ ਕੁਨ ਲੇ ਵਲੀ ਯਕਲ ਹੁਜਤ ਇਬਨ ਅਲ ਹਸਨ ਸਲਾਵਾਤੁਕਾ ਅਲੈਹਿ ਵਅਲਾ ਅਬਾਇਹਿ ਫਿਹਾ ਜ਼ਹੀ ਸਾਤ ਵਲੀਯਮ ਵ ਹਾਫਿਜ਼ਮ ਵ ਕਾਇਦਮ ਵ ਨਾਸਰਮ ਵ ਦਲੀਲਨ ਮਾਇਨਾ ਖਤਾਤ ਉਸਕੇ ਨਹੂ ਵਰ ਜ਼ਕਾਤ ਅਵਨ ਵ ਤੁਮੱਤਿਆਹੂ ਫਿਹਾ ਤਵੀਲਾ ਅੱਲਾਹੁਮਾ ਸਲੇ ਅਲਾ ਮੁਹੰਮਦ ਵ ਆਲੇ ਮੁਹੰਮਦ ਇਜਾਜ਼ਤ ਨੌਕਰੀ ਦਾ ਆਗਾਜ਼ ਕੀਤਾ ਜੇ ਕੌਣ ਸਮਝੇ ਭਲਾ ਫਾਤਿਮਾ ਕੌਣ ਹੈ ਕੌਣ ਸਮਝੇ ਭਲਾ ਫਾਤਿਮਾ ਕੌਣ ਹੈ ਸਭ ਹੈ ਬੰਦੇ ਯਹਾਂ ਸਭ ਹੈ ਬੰਦੇ ਯਹਾਂ ਪਰ ਖੁਦਾ ਕੌਣ ਹੈ ਕੌਣ ਸਮਝੇ ਭਲਾ ਫਾਤਿਮਾ ਕੌਣ ਹੈ ਕਪੜੇ ਰਿਜ਼ਵਾਨ ਲਾਇਆ ਹੈ ਮਾਲੂਮ ਥਾ ਕਪੜੇ ਰਿਜ਼ਵਾਨ ਲਾਇਆ ਹੈ ਮਾਲੂਮ ਥਾ ਦਰ ਪੇ ਫਿਜ਼ਾਨ ਯੇ ਦਰ ਪੇ ਫਿਜ਼ਾਨ ਯੇ ਕਬ ਕਹਾ ਕੌਣ ਹੈ ਕੌਣ ਸਮਝੇ ਭਲਾ ਫਾਤਿਮਾ ਕੌਣ ਹੈ ਕੌਣ ਸਮਝੇ ਭਲਾ ਫਾਤਿਮਾ ਕੌਣ ਹੈ
دے نہ پائے مکمل جواب انبیاء دے نہ پائے مکمل جواب انبیاء جب یہ پوچھا گیا فاطمہ کون ہے کون سمجھے بھلا فاطمہ کون ہے جاؤ گے کیسے تم حشر میں شیخ جی جاؤ گے کیسے تم حشر میں شیخ جی فاطمہ پوچھیں گی تو بتا کون ہے کون سمجھے بھلا فاطمہ کون ہے ایک منظر ہے ذہن میں تصور کیجئے گا روز عاشور زنجیر ہیں ہاتھ میں روز عاشور زنجیر ہیں ہاتھ میں اب میں دیکھوں مجھے روکتا کون ہے کون سمجھے بھلا فاطمہ کون ہے یہ یقین اس کو جنت تلک لے گیا یہ یقین اس کو جنت تلک لے گیا حر کو معلوم تھا فاطمہ کون ہے کون سمجھے بھلا فاطمہ کون ہے صلوات پڑھو سیدی محمد چند اشعار مصائب دے بطول رو پڑی فضا کو یہ بتاتے ہوئے بطول رو پڑی فضا کو یہ بتاتے ہوئے حسن نے دیکھا ہے مجھ کو تماچے کھاتے ہوئے بطول رو پڑی فضا کو یہ بتاتے ہوئے بطول رو پڑی فضا کو یہ بتاتے ہوئے نہ جانے کیا کیا ظالم نے فاطمہ پہ ستم ضعیف ہو گئی بیٹی رسول کی ایک دم سند کے ٹکڑوں کو دربار میں اٹھاتے ہوئے بطول رو پڑی فضا کو یہ بتاتے ہوئے بطول رو پڑی فضا کو یہ بتاتے ہوئے وہ مجھ سے چھپ کر میری بے کسی پہ روتا ہے خیال رکھنا یہ نازک مزاج بیٹا ہے میرے جنازے سے شبیر کو ہٹاتے ہوئے
بطول رو پڑے فضا کو یہ بتاتے ہوئے بطول رو پڑے فضا کو یہ بتاتے ہوئے